सनाम जी सनाम अज जिहड़ा सानू जिहड़ा संविधानिक साडा अधिकार हर एक दा वोट पाउण दा सो बड़े उत्साह दे नाल अज संगरूर हल्के दे विच जिहड़े लोक वोट पा रहे ने और मैं भी अपने परिवार समेत अज अपने पिंड भरा च प्राइमरी स्कूल दे विच जिहड़ा वोट पाउण दा की लगदा है क्योंकि जीवनी चोण होई है 3 महीने पहला विधान सभा चोण भी होके हटी है किदां दा लगदा क्योंकि लोग कितें ना कितें मौजूदा सरकार दे वादिआं तों नाराज़ ने कोई भी वादा पूरा नहीं होया नहीं कोई नाराजगी नहीं हैगी ये जिहड़ियां विरोधी पार्टियां ने क्योंकि हासीए ते जिहड़ियां पहुँच चुकियां ने सो उन्हां दा जिहड़ा एक प्रोपोगंडा एक जिहड़ा कूड़ प्रचार जिहड़ा कर रहे ने पब्लिक चंगी तरह जानदी है कि पहली बार सरकार बनाई और 3 महीने का समा होया और 3 महीनों के विच जिहड़े फैसले लए गए ने करप्शन नूं लैके जिस तरीके दे नाल जिहड़ी जीरो टॉलरेंस ते जिहड़े साडे सीएम साहब चल रहे ने और लोग चंगी तरह जानते हैं कि इन्हां दी नीयत और ईमानदारी नूं लैके कोई शक नहीं हैगा ते आउण वाले टाइम दे विच जगह जगह ते विरोध दा होना की लगदा तुहानूं क्योंकि एक पासे हजूम हुंदा सी ਮੋਟਰਸਾਈਕਲਾਂ ਤੇ ਆਮ ਇਕੱਠ ਹੁੰਦਾ ਸੀ ਇਸ ਵਾਰੀ ਉਹ 50% ਘਟਿਆ ਲੱਗਦਾ ਕੀ ਕਰਨ ਲੱਗਦੇ ਆ ਤੁਹਾਨੂੰ ਕਿਤੇ ਕੋਈ ਕਿਤੇ ਵਿਰੋਧ ਨਹੀਂ ਹੋਇਆ ਮੇਰੇ ਹਲਕੇ ਦੇ ਵਿੱਚ ਕਿਤੇ ਵੀ ਵਿਰੋਧ ਨਹੀਂ ਹੋਇਆ ਔਰ ਕੱਲ ਜਿਹੜਾ ਅਸੀਂ 21 ਨੂੰ ਜਿਹੜਾ ਲਾਸਟ ਵੱਡਾ ਰੋਡ ਸ਼ੋਅ ਕੱਢਿਆ ਬਹੁਤ ਵੱਡੇ ਜਿਹੜੇ ਕਾਫਲੇ ਸੀਗੇ ਗੱਡੀਆਂ ਦੀ ਜਿਹੜੀਆਂ ਲਾਈਨਾਂ ਨਹੀਂ ਜਿਹੜੀਆਂ ਟੁੱਟ ਰਹੀਆਂ ਸੀ ਔਰ ਮੋਟਰਸਾਈਕਲ ਸੀ ਵੱਡੇ ਉਸੇ ਉਤਸ਼ਾਹ ਦੇ ਨਾਲ ਆਏ ਨੇ ਕੋਈ ਇਦਾਂ ਦੀ ਗੱਲ ਮੈਡਮ ਕੀ ਸਿੱਧੂ ਮੂਸੇਵਾਲਾ ਦਾ ਕਾਂਡ ਇਸ ਦੇ ਉੱਤੇ ਕੋਈ ਅਸਰ ਪਾਏਗਾ ਚੋਣ ਦੇ ਉੱਤੇ ਦੇਖੋ ਜੀ ਕਿਸੇ ਦਾ ਅੱਜ ਜਿਹੜਾ ਨੌਜਵਾਨ ਪੁੱਤ ਗਿਆ ਉਸ ਮਾਂ ਪਿਓ ਦਾ ਨਹੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਉਸ ਚੀਜ਼ ਦਾ ਦਰਦ ਹੈ ਸੋ ਇਹਨਾਂ ਚੀਜ਼ਾਂ ਦੇ ਨਾਲ ਵੋਟਰ ਮੈਨੂੰ ਨਹੀਂ ਲੱਗਦਾ ਕਿ ਵੋਟਰ ਨੇ ਬੜੇ ਸਿਆਣੇ ਨੇ ਸੁਲਝੇ ਹੋਏ ਨੇ ਸੋ ਇਹ ਚੀਜ਼ਾਂ ਨੇ ਜਿਹੜੀਆਂ ਰਾਜਨੀਤਿਕ ਤੌਰ ਤੇ ਨਾ ਵਰਤੀਆਂ ਜਾਣ ਤਾਂ ਜ਼ਿਆਦਾ ਬਿਹਤਰ ਪਿੱਛੇ ਵੀ ਲੱਖਾਂ ਕੀ ਤੁਹਾਨੂੰ ਲੱਗਦਾ ਕਿ ਇਹ ਸੀਟ ਆਉਣ ਵਾਲੀ ਹਿਮਾਚਲ ਤੇ ਚੋਣਾਂ ਤੇ ਅਸਰ ਪਾਊਗੀ ਬਿਲਕੁਲ ਪਾਊਗੀ ਔਰ ਅਸੀਂ ਇਸ ਨੂੰ ਵੱਡੇ ਫਤਵੇ ਦੇ ਨਾਲ ਔਰ ਸੰਗਰੂਰ ਦੇ ਲੋਕ ਜਿਤਾਉਣਗੇ ਔਰ ਹਰਿਆਣੇ ਦੇ ਵਿੱਚ ਵੀ ਰਾਜਸਥਾਨ ਦੇ ਵਿੱਚ ਜਿਹੜਾ ਹਿਮਾਚਲ ਦੇ ਵਿੱਚ ਵੀ ਗੁਜਰਾਤ ਦੇ ਵਿੱਚ ਵੀ ਤੁਸੀਂ ਜਿਤਾਉਣਾ ਟਾਈਮ ਭਗਵੰਤ ਮਾਨ ਜੀ ਪਿੱਛੇ ਲੱਖ ਵੋਟ ਨਾਲ ਜਿੱਤੇ ਨੇ ਇਸ ਵਾਰ ਤੁਹਾਨੂੰ ਕਿੰਨੀ ਕੁ ਉਮੀਦ ਹੈ ਵੀ ਅਸੀਂ ਜਿੱਤਾਂਗੇ ਫਰਕ ਨਾਲ ਇਹ ਤਾਂ 26 ਨੂੰ ਸੰਗਰੂਰ ਵਾਲੇ ਦੱਸ ਦੇਣਗੇ ਕਿ ਕਿੰਨੀ ਜਿਵੇਂ ਹਿਮਾਚਲ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਕਿ ਅਸੀਂ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਕਰਤੀ 35,000 ਨੌਕਰੀ ਦੇਤੀ ਕੀ ਲੱਗਦਾ ਪੰਜਾਬ ਦੇ ਵਿੱਚ ਉਹ ਨੌਕਰੀਆਂ ਜਾਂ ਬਿਜਲੀ ਫ੍ਰੀ ਹੋਈ ਹੈ ਜੀ ਸਰ देखो बिजली है जी जुलाई के शुरू हो ही जानी है और नौकरियां ना जी उन्होंने भर्ती की जी प्रक्रिया जी शुरू हो चुकी है सो सरकार ने अपने वालों फैसला जो लागू कर दिता उन्होंने जाके जो मैडम कुछ शहरी वोटर का रुझान बीजेपी को ज्यादा जा रहा है क्योंकि सेंटर के बीजेपी की सरकार है भी इस बार मौका बीजेपी की बारे कह सकते वोटर का रुझान तो 26 को पता लगेगा ना कि किधर का रुझान है सो कोई इदा की गलबात नहीं हैगी लोगों का भरपूर जरा प्यार मिले 92 सीटा पंजाब के लोगों ने दिखाई ने अज संगरूर के लोग बड़े समझदार सुलझे हुए हैं हमेशा जी अपनी सोच में जरा लैके अगे चलते हैं सू माण जे रिश्वतखोर मुलाजम मंत्री फड़े गए हैं सोनू लगता है भी वोट का फैक्टर बहुत बड़ा पेगा जिमें बीजे सिंगला जी IAS अफसर फड़े गए जी कुछ दिन देखो असं वोट बैंक के लिए नहीं असं जी पंजाब के लोगों की असं गल करते रहे स्टेजा तो अक्सर बोलते रहे कि पंजाब किसी चीज़ की कमी नहीं जो कमी है तो नीयत ईमानदारी भी है सो साफ नीयत ईमानदारी के नाल असं जो पंजाब के लोगों के लिए लगे हुए हैं जिहड़ा भी चाहे कोई साडा अपना चाहे कोई बगाना चाहे छोटा चाहे बड़ा किसी को भी बख्शा नहीं जाऊगा क्योंकि पंजाब जिहड़ा अज जिस हालातों के जिहड़ा पहुंचा हुआ करप्शन बहुत वड्डा जिहड़ा ਪੰਜਾਬ ਦਾ ਮੁੱਦਾ ਬਣਿਆ ਸੀ ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰਦੇ ਹਾਂ ਨਿੰਦਰ ਕੌਰ ਜੀ ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ ਕੀ ਕਾਰਨ ਹੈ ਕਿ ਦਿੱਲੀ ਤੋਂ ਸੰਦੇਸ਼ ਆਇਆ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ ਇਹ ਪੂਰੇ ਰਿਪੋਰਟਰਾਂ ਦੀ ਹੈ ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ ਬਾਕੀ ਤੁਸੀਂ ਆਇਓ ਮੇਰੀ ਸਵੇਰ ਦੀ ਗੱਲ ਹੋ ਰਹੀ ਹੈ 9 ਵਜੇ ਦਾ ਟਾਈਮ ਸੀ ਹਾਲਾ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਆ ਸੋ ਕੋਈ ਇਦਾਂ ਦੀ ਗੱਲਬਾਤ ਨਹੀਂ ਸਾਰਾ ਮੀਡੀਆ ਪਹੁੰਚਿਆ ਹੋਇਆ ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀ ਹਾਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ ਕੋਈ ਕਿਸੇ ਦੇ ਦੇਖੇ ਪਰ ਜਦੋਂ ਉਹ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ ਉਹਦੇ ਵਿੱਚ ਮੀਡੀਆ ਨੂੰ ਬਹੁਤ ਜ਼ਿਆਦਾ ਦੂਰ ਰੱਖਿਆ ਗਿਆ ਸਿਰਫ ਇੱਕ ਮੀਡੀਆ ਅੰਦਰ ਆਉਂਦਾ ਜੀ ਬਾਕੀ ਕੋਈ ਇਦਾਂ ਦੀ ਗੱਲਬਾਤ ਨਹੀਂ ਕਿ ਕਿਤੇ ਕਿਸੇ ਨੂੰ ਕੋਈ ਮੈਸੇਜ ਨਹੀਂ ਲੱਗਿਆ ਤਾਂ ਮੈਂ ਉਹਦੇ ਲਈ ਮੈਂ ਮਾਫੀ ਸਾਡੇ ਨਾਲ ਹੋਇਆ ਨਹੀਂ ਮੈਡਮ ਹੁਣ ਵੀ ਹੋਇਆ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਹੋਇਆ ਜਦੋਂ ਕੇਜਰੀਵਾਲ ਸਾਹਿਬ ਦੀ ਵਾਈਫ ਆਈ ਸੀ ਇੱਥੇ ਉਦੋਂ ਵੀ ਵੋਟ ਉਦੋਂ ਵੀ ਕਿਹਾ ਵੀ ਤੁਸੀਂ ਕੋਈ ਇਦਾਂ ਦੀ ਗੱਲਬਾਤ ਨਹੀਂ ਜੇ ਕਿਤੇ ਕੋਈ ਸਨੇਹਾ ਲੱਗਣ ਤੋਂ ਰਹਿ ਗਿਆ ਤਾਂ ਉਹਦੇ ਲਈ ਮੈਂ ਮਾਫੀ ਮੰਗਦੀ ਹਾਂ ਬਹੁਤ